ਗੱਡੀ ਲੈਣ ਪਤਲੋ ਸੋਚ ਤੇ ਸਮਝ ਮੁੰਡਾ ਪੱਬ ਚੱਕਦਾ ਤਾਂ ਵੀ ਸਾਰੇ ਰਹਿੰਦੇ ਇਗਨੋਰ ਮਾਰਦੇ ਨਾਲੇ ਪਤਾ ਆ ਪਰਾਉਣਾ ਕਿੰਨਾ ਦਮ ਰੱਖਦਾ ਤਾਂ ਵੀ ਸਾਰੇ ਰਹਿੰਦੇ ਇਗਨੋਰ ਮਾਰਦੇ ਨਾਲੇ ਪਤਾ ਆ ਪਰਾਉਣਾ ਕਿੰਨਾ ਦਮ ਰੱਖਦਾ ਧਰਮਪੁਰੇ ਜਾਉਂ ਨੀ ਮੈਂ ਕਿਹੜਾ ਮੂੰਹ ਲੈ ਕੇ ਧਰਮਪੁਰੇ ਜਾਉਂ ਨੀ ਮੈਂ ਕਿਹੜਾ ਮੂੰਹ ਲੈ ਕੇ ਗੱਲ PV 31 ਵਾਲੀ ਮਸ਼ਹੂਰ ਹੋਈ ਨਾ।